हाँ जी सत श्री अकाल जी। तो अज आप अल्बेनिया की सीरीज की दूजी या तीजी वीडियो थोड़े अगे है ना लेके आ रहे हैं। तो इस वीडियो दे विच मैं थोनू ये दसना चाहना हाँ भी इतने जिमें है ना इलीगल इमीग्रेंट होने लई अपने पंजाबी वीर ते दूजे बंगलादेशी नेपाली पाकिस्तानी वीर बड़े आते हैं ना। तो देखो मैनू नहीं पता भी है ना भी वह की मजबूरियाँ या किदा या की नहीं, बट जे तुसी किसी भी कंट्री दे विच लीगल आओगे तो थोनू बहुत सौखा होगा अपनी कंट्री वापस जाना। जे तुसी किसी भी इलीगल इमीग्रेंट होंगे तो वह मुश्किल थोड़े लिए बढ़नगियाँ। तो दूजी गल ये भी जेड़े भी इतने आते मैं देखा भी है ना भी वो इतों की अगे नाल अपना लगता है इटली इतों 750 किलोमीटर आ बाय रोड, तो जे बाय फैरी जाने तो एक डेढ़ घंटे का राह आ इतों ताइराना तो ड्यूरस बीच तो नाल ही मोंटीनेग्रो कंट्री पैंती है उतों भी लोग जाई जाते हैं। तो नाल ही इतों 350-400 किलोमीटर तो ग्रीस पैंता है उत्थे भी अपने इलीगल हो ही जाते जाके लोग है ना। तो कई दी मजबूरी आ बट एजेंट अपने पैसे बनाने लई दो दो नंबर के बेच है ना भेजते तो बचना चाहिए है क्योंकि जेड़ा वर्थ नहीं है। मेरे ख्याल अल्बेनिया जी एंट्री कराने लिए वह 4-4 लाख रुपया ले जाते हैं। जे तुसी इंडिया तो डायरेक्ट अल्बेनिया आना चाहते हो तो वीज़ा फ्री आ इंडियन पासपोर्ट से, तो बाकियों का मैनू पता नहीं पाकिस्तानी या बंगलादेशी या होर नेपाली इन्हों के पासपोर्ट से अपन नहीं पता की आ, बट इंडियन पासपोर्ट से वीज़ा फ्री आ। तुसी आउन जान की टिकट लेके बिल्कुल फ्री दे विच आ सकते हो। बस थोड़ी जिहड़ी एयर टिकट का खर्चा होगा या थोड़ा जिहड़े होटल च रहोगे उत्थे दा खर्चा होगा, तो या थोनू अपना इंश्योरेंस जरूरी आ, तो ट्रैवल इंश्योरेंस होंगी है वो जो जी 600-700 रुपये के बीच हो जाती है जेकर तुसी 2 हफ्तों का ट्रैवल प्लैन दिखाते हो। तो मैनू नहीं लगता भी यह बर्थ आ भी तुसी है ना भी दवो भी एजेंटा 15-15-20 लाख लगल इमीग्रेंट होने लिए। तुसी राइट वे दे विच आओ किसी भी कंट्री दे राइट वे दे विच जाओगे तो थोनू नैक्सट कंट्री ने अपने आप वीज़ा ईजली दे देना है। तो कोई भी कंट्री आ उन्हें वीज़ा जी कंडीशन रखी ही आ वो इसलिए रखी आ भी टूरिस्ट आन वीज़ा लेके इसलिए नहीं रखी कि ना असी वीज़ा देना नहीं साढ़े कोई ना कोई डॉक्यूमेंट है ना नहीं होंगे या घट होंगे या उन्होंने लगता ता साड़ी वीज़ा रिफ्यूजल आती है बिना किसी कारण तो नहीं आती। तो डीमोटिवेट ना होवो ना ही मेरा किसी है ना भी एजेंट या किसी भी होर दोस्त मित्र ना कोई वैर विरोध नहीं ना किसी भी है ना कम्यूनिटी या कंट्री ना, बट ये भी मैं ये जरूर दसना चाहता भी जे तुसी लीगली ट्रैवल करते हो तो थोड़े लिए सौखा है किसी भी कंट्री दे विच जाना। तो तुसी लीगल आओ किसी भी कंट्री दे विच ते लीगल ही वापस अपनी कंट्री जाओ, तो एवें इलीगल होने का कोई फायदा नहीं। हाँ मानता आ कई दोस्तों मित्रों का मजबूरी बच्चे है ना हैगा या मजबूरियाँ कई है ना ते ताँ वो आ जाते हैं, पर कई अपने दोस्त मित्र है ना भी ये देख रहे भी 2 नंबर का रस्ता सौखा है ना भी आप 15-16 लाख देना है तो 20-22 दिन अपना पहुँच जाना यूरोप के, पर इन्ना सौखा नहीं होता। जे तुसी किसी भी कंट्री दे विच एवें इलीगल बॉर्डर क्रॉस करते हुए फड़े गए तो पता नहीं थोड़े नाल की होना है तो तुसी किवें अगली कंट्री पहुँचना थोनू कोई पता नहीं। जदों भी आपां 2 नंबर दे विच डोंकी लाउंदे आ तो सानू नहीं पता होंदा भी असीं किवें ते किद्दां जाणा आ, तो साढ़े जिहड़े एजेंट होंदे आ वो एक हिसाब नाल बंदिआं दे है ना बंदिआं नूं एक दूजे नाल अगे बेचदे जांदे आ भी इंडिया वाले ने अगे अल्बेनिया वाले एजेंट नूं भेज देने बंदे अल्बेनिया वाले ने अगे इटली वाले नूं भेज देने एवें इन्हां दे कारोबार चलते आ। सो बचो अपने पैसे बचाओ समा भी बचाओ तुसी लीगली ट्रैवल करो लीगली वीज़ा लो तो लीगल तौर पर ट्रैवल करो ता जो थानू भी आसानी होवे
ਦੂਜੀ ਗੱਲ ਇਹ ਆ ਵੀ ਜਿਹੜੇ ਬੰਦੇ ਲੀਗਲ ਤੌਰ 'ਤੇ ਵੀਜ਼ਾ ਲੈ ਕੇ ਟਰੈਵਲ ਕਰਦੇ ਆ ਫਿਰ ਉਹਨਾਂ ਨੂੰ ਵੀ ਦਿੱਕਤ ਆਉਂਦੀ ਆ। ਤੀਜੀ ਗੱਲ ਇਹ ਆ ਕਿ ਜਦੋਂ ਆਪਾਂ ਇਹੋ ਜਿਹੇ ਕੰਮ ਕਰਦੇ ਹਾਂ ਸਾਡੀ ਕਮਿਊਨਿਟੀ ਕੰਟਰੀ ਹੈ ਨਾ ਅਤੇ ਕਹਿ ਲਓ ਵੀ ਸਾਡੇ ਲੋਕਾਂ ਦਾ ਉਹਨਾਂ ਦੇ ਹੈ ਨਾ ਸਾਹਮਣੇ ਉਹੀ ਇਮੇਜ ਬਣ ਜਾਂਦੀ ਹੈ ਹਰ ਕਿਸੇ ਨੂੰ, ਚਾਹੇ ਕੋਈ ਲੀਗਲ ਹੋਵੇ ਚਾਹੇ ਇਲੀਗਲ ਹੋਵੇ। ਤਾਂ ਸਾਰਿਆਂ ਨੂੰ ਗੁਜ਼ਾਰਿਸ਼ ਇਹ ਆ ਵੀ ਲੀਗਲ ਤੁਸੀਂ ਟਰੈਵਲ ਕਰੋ, ਲੀਗਲ ਵੀਜ਼ਾ ਲੈ ਕੇ ਆਓ ਅਤੇ ਹਰੇਕ ਕੰਟਰੀ ਤੁਹਾਨੂੰ ਵੀਜ਼ਾ ਦਿੰਦੀ ਆ। ਅਸੀਂ ਵੀ ਲੀਗਲ ਹੀ ਆਏ ਹਾਂ, ਈਵਨ ਸਾਨੂੰ ਪਾਸਪੋਰਟ ਅਤੇ ਉਹਨਾਂ ਨੇ ਐਂਟਰੀ ਸਟੈਂਪ ਦਿੱਤੀ ਨਹੀਂ ਸੀ, ਬਟ ਅਸੀਂ ਵਾਪਸ ਜਾ ਕੇ ਹੈ ਨਾ ਵੀ ਉਹਨਾਂ ਨੂੰ ਕਿਹਾ ਇਮੀਗ੍ਰੇਸ਼ਨ 'ਤੇ ਜਿਸ ਦਿਨ ਆਪਾਂ ਆਏ ਹਾਂ, ਤੁਸੀਂ ਪਿਛਲੀ ਵੀਡੀਓ 'ਤੇ ਦੇਖਿਆ ਹੀ ਹੋਣਾ ਜਿਸ ਦਿਨ ਆਪਾਂ ਇਸ ਕੰਟਰੀ ਦੇ ਵਿੱਚ ਆਏ ਹਾਂ ਅਲਬੇਨੀਆ ਦੇ ਵਿੱਚ, ਅਤੇ ਉਸ ਦਿਨ ਆਪਾਂ ਦੱਸਿਆ ਨਾ ਵੀ ਉੱਥੇ ਤੁਹਾਨੂੰ ਦੇਖਿਆ ਹੀ ਹੋਣਾ ਤੁਸੀਂ ਵੀਡੀਓ ਦੇ ਵਿੱਚ ਵੀ ਸਾਨੂੰ ਐਂਟਰੀ ਦੀ ਉਹਨਾਂ ਨੇ ਸਟੈਂਪ ਨਹੀਂ ਲਾਈ ਸੀ, ਪਰ ਆਪਾਂ ਉਹਨਾਂ ਨੂੰ ਕਿਹਾ ਵੀ ਸਾਨੂੰ ਲਾ ਕੇ ਦਿਓ। ਉਹਨਾਂ ਨੂੰ ਪਤਾ ਆ ਵੀ ਇੱਥੇ ਲੋਕ ਹੈ ਨਾ ਇਲੀਗਲ ਮਤਲਬ ਕਿ ਹੋਣ ਲਈ ਆਉਂਦੇ ਆ, ਤਾਂ ਕਰਕੇ ਉਹ ਆਪਣੀ ਕੰਟਰੀ ਦਾ ਨਾਮ ਬਦਨਾਮ ਨਹੀਂ ਕਰਨਾ ਚਾਹੁੰਦੇ, ਉਹ ਤੁਹਾਨੂੰ ਐਂਟਰੀ ਦੀ ਸਟੈਂਪ ਹੀ ਨਹੀਂ ਦਿੰਦੇ। ਅਤੇ ਆਪਾਂ ਤਾਂ ਇਹੀ ਸੋਚਦੇ ਹਾਂ ਵੀ ਸਾਡੀ ਐਂਟਰੀ ਹੋ ਗਈ, ਬਟ ਉਹ ਈ ਐਂਟਰੀ ਜ਼ਰੂਰ ਹੁੰਦੀ ਆ ਉਹਨਾਂ ਕੋਲ ਡਾਟਾ ਜਿਹੜਾ ਵੀ ਹੈ ਨਾ ਵੀ ਬੰਦੇ ਐਂਟਰ ਹੁੰਦੇ ਆ। ਅਤੇ ਜੇ ਕੋਈ ਆਉਣਾ ਚਾਹੁੰਦਾ ਆ ਤਾਂ ਆਵੇ, ਅਲਬੇਨੀਆ ਯੂਰਪ ਦੇ ਵਿੱਚ ਆ ਅਤੇ ਇਹਦੇ ਨਾਲ ਬੋਰਡਰ ਗ੍ਰੀਸ ਦਾ ਸ਼ੇਅਰ ਹੁੰਦਾ ਆ ਲੈਂਡ ਬੋਰਡਰ, ਅਤੇ ਕੋਲ ਹੀ ਇਹਦੇ ਨਾਲ ਹੀ ਮੋਂਟੀਨੈਗਰੋ ਵੀ ਹੈਗਾ ਆ, ਅਤੇ ਆਪਣਾ ਦੂਜੇ ਪਾਸੇ ਆਉਂਦਾ ਆ ਇਟਲੀ ਜਿਹੜਾ ਕਿ ਇੱਥੋਂ ਦੀ 750 ਕਿਲੋਮੀਟਰ ਆ। ਅਤੇ ਜਿੱਥੋਂ ਆਪਣੇ ਹੁਣ ਮੈਂ ਕਹਿਣਾ ਆਪਣੇ ਹੈ ਨਾ ਅਤੇ ਆਪਣੇ ਲੋਕ ਡੌਂਕੀ ਲਾ ਕੇ ਜਾਂਦੇ ਆ, ਅਤੇ ਡੌਂਕੀ ਵਾਲਾ ਕੰਮ ਨਾ ਕਰੋ ਕਿਉਂਕਿ ਪਤਾ ਨਹੀਂ ਵੀ ਕਿੰਨੀਆਂ ਮਾਵਾਂ ਦੇ ਪੁੱਤ ਐਵੇਂ ਚਲੇ ਗਏ ਅਤੇ ਕਿੰਨੀਆਂ ਦੇ ਨੇ ਹੋਰ ਚਲ ਜਾਣਾ ਆ। ਮਜਬੂਰੀ ਆ ਸਾਰਿਆਂ ਦੀ ਆ, ਪਰ ਐਂ ਆ ਵੀ ਜੇ ਆਪਾਂ ਸਹੀ ਤਰੀਕੇ ਨਾਲ ਕੋਈ ਕੰਮ ਕਰਾਂਗੇ ਤਾਂ ਸਾਡੀਆਂ ਮਜਬੂਰੀਆਂ ਦਾ ਹੱਲ ਵੀ ਹੋ ਜੂਗਾ। ਤਾਂ ਪਿੱਛੇ ਸਾਡੇ ਘਰ ਦੇ ਵੀ ਉਡੀਕ ਕਰਦੇ ਹੁੰਦੇ ਆ, ਅਤੇ ਉਹਨਾਂ ਨਾਲ ਵੀ ਆਪਾਂ ਜੀਵਨ ਬਿਤਾਉਣ ਲਈ ਹੈ ਨਾ ਸਮਰੱਥ ਹੋਵਾਂਗੇ, ਨਹੀਂ ਤਾਂ ਇਲੀਗਲ ਦਾ ਸਾਨੂੰ ਪਤਾ ਨਹੀਂ ਅਸੀਂ ਜਿਉਂਦੇ ਰਹਿਣਾ ਆ ਜਾਂ ਨਹੀਂ ਰਹਿਣਾ। ਤਾਂ ਕਰਕੇ ਸਹੀ ਤਰੀਕੇ ਨਾਲ ਆਓ, ਅਤੇ ਹਰੇਕ ਕੰਟਰੀ ਤੁਹਾਡਾ ਮੋਸਟ ਵੈਲਕਮ ਕਰਦੀ ਆ। ਅਤੇ ਜੇ ਤੁਸੀਂ ਅਲਬੇਨੀਆ 'ਚ ਆ ਰਹੇ ਹੋ, ਇਹਦੀਆਂ ਕੰਡੀਸ਼ਨਸ ਇਹ ਆ ਵੀ ਤੁਹਾਡੇ ਕੋਲ RT-PCR ਟੈਸਟ ਹੋਣਾ ਚਾਹੀਦਾ ਆ, ਤੁਹਾਡੇ ਕੋਲ ਪਾਸਪੋਰਟ ਹੋਣਾ ਚਾਹੀਦਾ ਆ, ਤੁਹਾਡੇ ਕੋਲ ਰਿਟਰਨ ਟਿਕਟ ਹੋਣੀ ਚਾਹੀਦੀ ਆ, ਤੁਹਾਡੇ ਕੋਲ ਹੋਟਲ ਬੁਕਿੰਗ ਹੋਣੀ ਚਾਹੀਦੀ ਆ, ਤੁਹਾਡੇ ਕੋਲ ਇੰਸ਼ੋਰੈਂਸ ਹੋਣੀ ਚਾਹੀਦੀ ਆ। ਬਸ ਆਹ 5 ਕੰਡੀਸ਼ਨਾਂ ਨੇ, ਅਤੇ ਇਹ ਤੁਹਾਨੂੰ 90 ਦਿਨਾਂ ਦਾ ਵੀਜ਼ਾ ਪ੍ਰੋਵਾਈਡ ਕਰਦੀਆਂ, ਅਤੇ ਤੁਸੀਂ 90 ਦਿਨਾਂ ਤੱਕ ਇਸ ਕੰਟਰੀ ਦੇ ਵਿੱਚ ਰਹਿ ਸਕਦੇ ਹੋ। ਅਤੇ ਆਲਮੋਸਟ ਅੱਜ ਸਾਨੂੰ 1 ਹਫ਼ਤੇ ਤੋਂ ਉੱਪਰ ਹੋ ਗਿਆ, 9 ਕੁ ਦਿਨ ਹੋ ਗਏ, ਅਤੇ ਸਾਡਾ ਵਧੀਆ ਇੱਥੇ ਹੈ ਨਾ ਟਾਈਮ ਸਪੈਂਡ ਹੋਇਆ, ਕਈ ਹੋਰ ਵੀ ਦੋਸਤ ਮਿੱਤਰ ਮਿਲੇ ਸਾਨੂੰ, ਅਤੇ ਜਿਹੜੇ ਕਈ ਇਲੀਗਲ ਜਾਣ ਵਾਲੇ ਡੌਂਕੀ ਲਾਉਣ ਵਾਲੇ ਵੀ ਹੈ ਨਾ ਮਿਲੇ, ਜਿਹੜੇ ਕਿ 16-17 ਲੱਖ ਦੇ ਕੇ ਜਾ ਰਹੇ ਆ, ਕਈ 12 ਲੱਖ ਦੇ ਕੇ ਜਾ ਰਹੇ ਆ। ਜੇਕਰ ਤੁਸੀਂ ਇੰਨੀ ਪੈਸੇ ਲਾਉਣੇ ਆ ਤਾਂ ਮੇਰੇ ਖਿਆਲ 8-10 ਲੱਖ ਦੇ ਵਿੱਚ ਤੁਹਾਨੂੰ ਸ਼ੈਨੀਗਨ ਦੀ ਕਿਸੇ ਵੀ ਕੰਟਰੀ ਦਾ ਹੈ ਨਾ ਲਤਾਵੀਆ ਹੋ ਗਿਆ ਜਾਂ ਹੋਰ ਕਿਸੇ ਕੰਟਰੀ ਦਾ ਤੁਹਾਨੂੰ ਸਟੱਡੀ ਪਰਮਿਟ ਮਿਲ ਸਕਦਾ ਜੇ ਤੁਸੀਂ +2 ਪਾਸ ਹੋ। ਅਤੇ ਇਸ ਲਈ ਤੁਸੀਂ ਲੀਗਲ ਤਰੀਕੇ ਨਾਲ ਆਓ ਤਾਂ ਚੰਗੇ ਰਹੋਗੇ, ਜੇ ਇਲੀਗਲ ਵੇ ਫੜੋਗੇ ਉਹ ਤੁਹਾਡੇ ਲਈ ਵੀ ਜਾਨਲੇਵਾ ਸਾਬਤ ਹੋ ਸਕਦਾ, ਤੁਹਾਡੇ ਘਰਲਿਆਂ ਲਈ ਵੀ, ਪੈਸੇ ਵੀ ਤੁਹਾਡੇ ਖਰਾਬ ਹੋ ਸਕਦੇ ਆ, ਤੁਹਾਡੀ ਜ਼ਿੰਦਗੀ ਜਾ ਸਕਦੀ ਆ। ਇਸ ਲਈ ਸੇਫ ਟਰੈਵਲ ਕਰੋ, ਦੂਜਿਆਂ ਨੂੰ ਵੀ ਜਿਹਦੇ 'ਚ ਸੌਖ ਮਿਲੂਗੀ ਅਤੇ ਤੁਹਾਨੂੰ ਵੀ ਸੌਖ ਹੋਊਗੀ, ਅਤੇ ਇਸ ਨਾਲ ਸਾਡੀ ਕੰਟਰੀ ਦੀ ਸਾਡੀ ਕਮਿਊਨਿਟੀ ਦੀ ਵੀ ਇਮੇਜ ਡਾਊਨ ਨਹੀਂ ਹੋਊਗੀ, ਕਿਉਂਕਿ ਆਪਾਂ ਕਿਸੇ ਵੀ ਕੰਟਰੀ 'ਚ ਜਦੋਂ ਜਾਂਦੇ ਹਾਂ ਅਤੇ ਉਹ ਦੇਖਦੇ ਆ ਇੰਡੀਅਨ ਤਾਂ ਪਹਿਲਾਂ ਸਾਨੂੰ ਅੱਡਾ ਐਂ ਕਰ ਲੈਂਦੇ ਆ ਵੀ ਪਤਾ ਨਹੀਂ ਇਹ ਇਲੀਗਲ ਇਮੀਗ੍ਰੈਂਟ ਹੋਣ ਆਏ ਹੈ ਨਾ, ਇਲੀਗਲ ਹੋਣ ਆਏ ਆ। ਬਟ ਇਸ ਚੀਜ਼ ਨੂੰ ਘਟਾਉਣ ਲਈ ਮੈਂ ਤੁਹਾਨੂੰ ਕਹਿ ਰਿਹਾ ਵੀ ਤੁਸੀਂ ਲੀਗਲ ਟਰੈਵਲ ਕਰੋ, ਬੜਾ ਚੰਗਾ। ਅਤੇ ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਊਗੀ। ਰਾਈਟ ਨਾਓ ਮੈਂ ਤਾਇਰਾਨਾ ਅਲਬੇਨੀਆ ਦੇ ਵਿੱਚ ਹਾਂ, ਅਤੇ ਆਹ ਕੁਝ ਸਾਡੇ ਹੋਸਟਲ ਦੇ ਨਜ਼ਾਰੇ ਆ, ਦੇਖ ਲਓ ਤੁਸੀਂ, ਤੁਹਾਨੂੰ ਦਿਖਾ ਦਿੰਦੇ ਹਾਂ। ਅਤੇ ਆਹ ਹੋਸਟਲ ਆ ਜੀ ਵਰਟੀਗੋ ਸਾਡਾ, ਥੱਲੇ ਬੈਨ ਨੂੰ ਥਾਂ ਆ, ਤੁਸੀਂ ਦੇਖ ਲਓ ਅਸੀਂ ਉੱਪਰ ਸੀ। ਅਤੇ ਤੁਹਾਨੂੰ ਹੋਸਟਲ ਦਾ ਰਿਵਿਊ ਵੀ ਦੇ ਦਾਂਗੇ ਥੋੜ੍ਹੇ ਟਾਈਮ ਨੂੰ। ਅਤੇ ਆਹ ਹੋਸਟਲ ਆ,
ਹੋਸਟਲ ਦੇ ਉੱਪਰ ਆਪਾਂ ਬਾਲਕਨੀ ਕਹਿ ਸਕਦੇ ਹਾਂ, ਦੂਜੇ ਪਾਸੇ ਤੁਸੀਂ ਦੇਖ ਸਕਦੇ ਘਰ ਆ। ਇਸ ਟਾਈਮ ਦੁਪਹਿਰ ਦੇ 3 ਵੱਜੇ ਹੋਏ ਆ, ਕਿਤੇ ਜਾ ਨਹੀਂ ਰਹੇ ਕਿਉਂਕਿ ਧੁੱਪ ਬਹੁਤ ਆ ਇੱਥੇ, ਨਾ ਹੀ ਵਾਲੀਆਂ ਟੂਰਿਸਟ ਅਟਰੈਕਸ਼ਨਸ ਨੇ। ਅਤੇ ਬਸ ਇਹੀ ਸੀ ਸਾਡਾ ਅੱਜ ਦਾ ਵਲੋਗ, ਕਿ ਤੁਹਾਨੂੰ ਹੈ ਨਾ ਇਨਫੋਰਮੇਸ਼ਨ ਪ੍ਰੋਵਾਈਡ ਕਰਨੀ ਸੀ, ਅਤੇ ਚੰਗੀ ਲੱਗੀ ਹੋਊਗੀ ਉਮੀਦ ਕਰਦਾ ਹਾਂ। ਜਿਹੜੇ ਆਉਣਾ ਚਾਹੁੰਦੇ ਆ ਉਹ ਬੇਸ਼ੱਕ ਦੀ ਆਉਣ, ਲੀਗਲ ਆਉਣ, ਅਤੇ ਕੋਈ ਔਖਾ ਨਹੀਂ ਇੱਥੇ ਤੁਹਾਡੀ ਇਮੀਗ੍ਰੇਸ਼ਨ ਹੋਣ ਦੇ ਵਿੱਚ ਹੈ ਨਾ, ਜੇਕਰ ਤੁਸੀਂ ਤੁਹਾਡੀ ਇੰਟੈਂਸ਼ਨ ਘੁੰਮਣਾ ਆ ਤਾਂ ਕਰਕੇ। ਜੇ ਕੋਈ ਹੋਰ ਇੰਟੈਂਸ਼ਨ ਆ ਫਿਰ ਸਾਨੂੰ ਨਹੀਂ ਪਤਾ ਕੀ ਹੋਣਾ ਤੁਹਾਡੇ ਨਾਲ ਜਾਂ ਕੀ ਨਹੀਂ। ਅਤੇ ਇੱਦਾਂ ਹੀ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ ਆਪਾਂ ਜਲਦੀ ਮਿਲਾਂਗੇ ਤੁਹਾਨੂੰ। ਅਤੇ ਤਦ ਤੱਕ ਲਈ ਸਾਡੀ ਵੀਡੀਓ ਦੇਖੋ, ਸ਼ੇਅਰ ਕਰੋ ਅਤੇ ਸਾਨੂੰ ਸਪੋਰਟ ਕਰੋ। ਅਤੇ ਇੱਦਾਂ ਹੀ ਵਲੋਗ ਆਉਂਦੇ ਰਹਿਣਗੇ ਜਿੱਥੇ ਜਿੱਥੇ ਅਸੀਂ ਜਾਵਾਂਗੇ। ਅਤੇ ਨਾਲ ਦੀ ਨਾਲ ਸਾਨੂੰ ਸਾਡੀ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ, ਤਾਂ ਜੋ ਹੋਰ ਤੁਹਾਨੂੰ ਵੀਡੀਓ ਇੱਦਾਂ ਦੀਆਂ ਦੇਖਣ ਨੂੰ ਮਿਲਣ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਨਮਸਤੇ, ਅਦਾਬ, ਇੱਥੇ ਰਹੋ ਚਾਹੇ ਫੈਸਲਾਬਾਦ। ਬਾਏ ਬਾਏ।